ਰੂਪਨਗਰ ਸਤਲੁਜ ਪਬਲਿਕ ਸਕੂਲ ਦੇ ਵਿਦਿਆਰਥੀ ਤਰੁਣ ਭੁੰਮਲਾ ਨੇ ਜੇਈ ਮੇਨ ਵਿੱਚ 98.7% ਅੰਕ ਲੈ ਕੇ ਮਾਪਿਆਂ ਅਤੇ ਸਕੂਲ ਦਾ ਨਾਂ ਰੋਸ਼ਨ ਕੀਤਾ। ਇਸੇ ਸਕੂਲ ਦੇ ਵਿਦਿਆਰਥੀ ਅਰਸ਼ਦੀਪ ਸਿੰਘ ਨੇ ਜੇਈ ਮੇਨ ਵਿੱਚ 92.7% ਅੰਕ ਲੈ ਕੇ ਮਾਪਿਆਂ ਅਤੇ ਸਕੂਲ ਦਾ ਨਾਂ ਚਮਕਾਇਆ ਹੈ। ਦੋਵੇਂ ਵਿਦਿਆਰਥੀਆਂ ਦਾ ਸਕੂਲ ਦੇ ਚੇਅਰਮੈਨ ਅਤੇ ਸਮੂਹ ਸਟਾਫ ਵੱਲੋਂ ਗਰਮਜੋਸ਼ੀ ਨਾਲ ਸਵਾਗਤ ਕੀਤਾ ਅਤੇ ਭਵਿੱਖ ਵਿੱਚ ਹੋਰ ਜ਼ਿਆਦਾ ਕਾਮਯਾਬੀ ਲਈ ਆਸ਼ੀਰਵਾਦ ਦਿੱਤਾ। ਇਸ ਮੌਕੇ ਸਕੂਲ ਦੇ ਚੇਅਰਮੈਨ ਜੇ ਕੇ ਜੱਗੀ ਨੇ ਗੱਲ ਕਰਦਿਆਂ ਕਿਹਾ ਕਿ ਉਹਨਾਂ ਨੂੰ ਇਸ ਗੱਲ 'ਤੇ ਮਾਣ ਹੈ ਕਿ ਉਹਨਾਂ ਦੇ ਸਕੂਲ ਦੇ ਦੋ ਵਿਦਿਆਰਥੀਆਂ ਨੇ ਜੇਈ ਵਿੱਚ ਚੰਗੇ ਅੰਕ ਪ੍ਰਾਪਤ ਕਰਕੇ ਖੂਬ ਨਾਮ ਚਮਕਾਇਆ ਹੈ। ਸਤਲੁਜ ਪਬਲਿਕ ਸਕੂਲ ਲਈ ਇਹ ਫਖਰ ਦੀ ਗੱਲ ਹੈ ਕਿ ਸਾਡੇ ਦੋ ਬੱਚੇ ਜਿਹੜੇ ਹੈ ਤਰੁਣ ਭੁੰਮਲਾ ਔਰ ਅਰਸ਼ਦੀਪ ਸਿੰਘ ਦੋਨੋਂ ਏ ਟ੍ਰਿਪਲ ਈ ਮੇਨ ਦੇ ਵਿੱਚ ਬਹੁਤ ਹੀ ਅੱਛੇ ਨੰਬਰ ਲੈ ਕੇ ਸਕਸੈਸ ਹੋਏ ਆ ਔਰ 98.6% ਜਿਹੜੇ ਬੱਚੇ ਨੇ ਲਏ ਆ ਤਰੁਣ ਭੁੰਮਲਾ ਨੇ ਔਰ 92.7% ਜਿਹੜੇ ਅਰਸ਼ਦੀਪ ਨੇ ਲਏ ਆ। ਮੈਂ ਵਿਸ਼ ਕਰਦਾ ਕਿ ਪਰਮਾਤਮਾ ਇਹਨਾਂ ਨੂੰ ਹੋਰ ਸਕਸੈਸ ਦੇਵੇ, ਆਪਣੇ ਭਵਿੱਖ ਦੇ ਵਿੱਚ ਹੋਰ ਮੱਲਾਂ ਮਾਰੇ। ਜੇਈ ਵਿੱਚ ਵਧੀਆ ਪੁਜੀਸ਼ਨਾਂ ਪ੍ਰਾਪਤ ਕਰਨ ਵਾਲੇ ਤਰੁਣ ਭੁੰਮਲਾ ਅਤੇ ਅਰਸ਼ਦੀਪ ਸਿੰਘ ਨੇ ਦੱਸਿਆ ਕਿ ਉਹਨਾਂ ਦੀ ਇਹ ਕਾਮਯਾਬੀ ਮਾਪਿਆਂ ਅਤੇ ਸਕੂਲ ਦੇ ਵਧੀਆ ਉਪਰਾਲੇ ਕਰਕੇ ਸੰਭਵ ਹੋਈ ਹੈ। ਉਹਨਾਂ ਦੱਸਿਆ ਕਿ ਉਹ ਇੰਜੀਨੀਅਰ ਬਣਨਾ ਚਾਹੁੰਦੇ ਨੇ। ਮੇਰਾ ਨਾਮ ਤਰੁਣ ਭੁੰਮਲਾ ਹੈ। ਮੇਰੇ 98.57% ਮਾਰਕਸ ਆਏ ਜੇਈ ਮੇਨਸ ਵਿੱਚ। ਇਹਦਾ ਸਾਰਾ ਸ਼੍ਰੇਅ ਮੈਂ ਆਪਣੇ ਮਾਤਾ ਪਿਤਾ ਅਤੇ ਸਤਲੁਜ ਸਕੂਲ ਦੇ ਟੀਚਰਸ ਨੂੰ ਦੇਣਾ ਚਾਹੂੰਗਾ, ਜਿਨ੍ਹਾਂ ਦਾ ਪੂਰਾ ਸਪੋਰਟ ਰਿਹਾ ਮੇਰੀ ਪੜ੍ਹਾਈ ਵਿੱਚ ਅਤੇ ਉਹਨਾਂ ਨੇ ਜਦ ਵੀ ਪ੍ਰੋਬਲਮ ਆਈ ਹਮੇਸ਼ਾ ਮਤਲਬ ਸਪੋਰਟ ਕੀਤਾ। ਭਵਿੱਖ ਵਿੱਚ ਕੀ ਸੁਪਨਾ ਅੱਗੇ ਜਿਹੜਾ ਹੈਗਾ ਕੀ ਬਣਨਾ ਚਾਹੁੰਦੇ ਹੋ? ਮੇਰਾ ਸੁਪਨਾ ਸੋਫਟਵੇਅਰ ਇੰਜੀਨੀਅਰ ਬਣਨ ਦਾ ਹੈ। ਅਤੇ ਕਿਸ ਤਰ੍ਹਾਂ ਜਿਹੜੀ ਹੈਗੀ ਮਿਹਨਤ ਕਰਕੇ ਇੱਥੇ ਤੱਕ ਪਹੁੰਚੇ ਅਤੇ ਕੀ ਬੱਚਿਆਂ ਨੂੰ ਜਿਹੜੇ ਹੋਰ ਬੱਚੇ ਮਿਹਨਤ ਕਰੇ ਕੀ ਉਹਨਾਂ ਨੂੰ ਮੈਸੇਜ ਹੈ ਤੁਹਾਡਾ? ਕਿ ਰੈਗੂਲਰਲੀ 7 to 8 ਆਰਟਸ ਪੜ੍ਹੋ ਅਤੇ ਜਦ ਪ੍ਰੋਬਲਮ ਆਏ ਆਪਣੇ ਟੀਚਰਸ ਤੋਂ ਸਮਝੋ, ਉਸੇ ਟਾਈਮ ਸਮਝ ਲਓ ਬਸ, ਅਤੇ ਰੈਗੂਲਰਲੀ ਪੜ੍ਹੋ। ਜੀ ਮੇਰਾ ਨਾਮ ਅਰਸ਼ਦੀਪ ਹੈ ਅਤੇ ਮੇਰੀ ਸਫਲਤਾ ਦਾ ਸਾਰਾ ਕ੍ਰੈਡਿਟ ਮੈਂ ਆਪਣੇ ਮਾਤਾ ਪਿਤਾ ਅਤੇ ਆਪਣੇ ਸਕੂਲ ਦੇ ਟੀਚਰਾਂ ਨੂੰ ਦਿੰਦਾ, ਜਿਨ੍ਹਾਂ ਨੇ ਮੇਰੀ ਇੰਨੀ ਹਰ ਵੇਲੇ ਮਦਦ ਕੀਤੀ ਅਤੇ ਮੈਂ ਬਹੁਤ ਸ਼ੁਕਰਗੁਜ਼ਾਰ ਹਾਂ ਸਭ ਦਾ। ਅਤੇ ਮੈਨੂੰ ਲੱਗਦਾ ਹੈ ਕਿ ਹਰ ਬੱਚੇ ਨੂੰ ਦਿਨ 'ਚ 6 to 7 ਘੰਟੇ ਪੂਰੀ ਕੰਸੈਂਟਰੇਸ਼ਨ ਨਾਲ ਪੜ੍ਹਨਾ ਚਾਹੀਦਾ ਹੈ ਜੇ ਉਹਨਾਂ ਨੂੰ ਐਗਜ਼ਾਮ ਕਲੀਅਰ ਕਰਨਾ ਅਤੇ ਬਾਕੀ ਹੋਰ ਮਿਹਨਤ ਕਰਕੇ ਜੇਈ ਐਡਵਾਂਸ ਵੀ। ਤਰੁਣ ਭੁੰਮਲਾ ਦੇ ਪਿਤਾ ਦਵਿੰਦਰ ਕੁਮਾਰ ਨੇ ਦੱਸਿਆ ਕਿ ਇਸ ਵੱਲੋਂ 4 ਤੋਂ ਆਪਣੇ ਘਰ 'ਚ ਟੈਲੀਵਿਜ਼ਨ ਨਹੀਂ ਚਲਾਇਆ ਅਤੇ ਨਾ ਹੀ ਤਰੁਣ ਨੂੰ ਸਮਾਰਟਫੋਨ ਲੈ ਕੇ ਦਿੱਤਾ, ਜਿਸ ਕਰਕੇ ਅੱਜ ਉਹ ਪੜ੍ਹਾਈ ਵਿੱਚ ਅੱਗੇ ਵਧਿਆ ਹੈ। ਉਹਨਾਂ ਕਿਹਾ ਕਿ ਉਹਨਾਂ ਨੇ ਤਰੁਣ ਨੂੰ ਸੋਸ਼ਲ ਮੀਡੀਆ ਤੋਂ ਦੂਰ ਰੱਖਿਆ, ਵਰਨਾ ਅੱਜ ਦੇ ਜ਼ਮਾਨੇ ਵਿੱਚ ਸੋਸ਼ਲ ਮੀਡੀਆ ਨੇ ਬੱਚਿਆਂ ਨੂੰ ਪੂਰੀ ਤਰ੍ਹਾਂ ਆਪਣੀ ਜਕੜ ਵਿੱਚ ਰੱਖ ਕੇ ਨਲਾਇਕ ਬਣਾ ਰੱਖਿਆ ਹੈ। ਮੇਰਾ ਨਾਮ ਦਵਿੰਦਰ ਕੁਮਾਰ ਭੁੰਮਲਾ ਹੈ। ਮੇਰੇ ਬੱਚੇ ਨੇ ਕਾਫੀ ਮਿਹਨਤ ਕੀਤੀ ਹੈ, ਬਾਕੀ ਸਾਡੇ ਵੱਲ ਤੋਂ ਵੀ ਉਹਦੀ ਪੂਰੀ ਸਪੋਰਟ ਰਹੀ ਹੈ। ਅਸੀਂ ਆਪਣੇ ਘਰ ਵਿੱਚ 4 ਤੋਂ ਲਗਾਤਾਰ TV ਬੰਦ ਕੀਤਾ ਵਾ, TV ਲੈ ਕੇ ਪਿੰਡ ਰੱਖਿਆ ਵਾ, ਕੋਈ ਇਹਦੇ ਕੋਲ ਮੋਬਾਈਲ ਨਹੀਂ ਹੈ ਸੋਸ਼ਲ ਮੀਡੀਆ ਵਾਲਾ, ਇੱਕ ਸਿੰਪਲ ਮੋਬਾਈਲ ਦਿੱਤਾ ਵਾ ਇਹਨੂੰ। ਮੈਂ ਤਾਂ ਜ਼ਿਆਦਾ ਸਫਲਤਾ ਇਹ ਰਾਜ ਇਹੀ ਸਮਝਦਾ ਵੀ ਜਿਹੜਾ ਇਹ ਸੋਸ਼ਲ ਮੀਡੀਆ ਤੋਂ ਦੂਰ ਰਿਹਾ, ਨਹੀਂ ਤਾਂ ਅੱਜ ਕੱਲ੍ਹ ਬੱਚਿਆਂ ਦਾ ਬਹੁਤ ਬੁਰਾ ਹਾਲ ਹੈ, ਸੋਸ਼ਲ ਮੀਡੀਆ ਪਰ ਰਹਿੰਦੇ ਆ ਬੱਚੇ। ਬਾਕੀ ਪੇਰੈਂਟਸ ਨੂੰ ਕੀ ਮੈਸੇਜ ਆ ਜਿਹੜੇ ਹੈਗੇ ਉਹਨਾਂ ਨੂੰ? ਮੈਂ ਬਾਕੀ ਪੇਰੈਂਟਸ ਨੂੰ ਵੀ ਇਹੀ ਮੈਸੇਜ ਦੇਣਾ ਚਾਹੁੰਦਾ ਵੀ ਜਿੰਨਾ ਵੀ ਹੈ ਆਪਣੇ ਬੱਚਿਆਂ ਨੂੰ ਸੋਸ਼ਲ ਮੀਡੀਆ ਔਰ TV ਤੋਂ ਦੂਰ ਰੱਖੋ। ਅੱਜ ਕੱਲ੍ਹ ਦਾ ਸਭ ਤੋਂ ਬੜਾ ਮਿਹਨਤ ਕਰਨ ਦਾ ਸਫਲਤਾ ਤਾਂ ਮਿਲੂਗੀ ਜਿੰਨਾ ਵੀ ਸੋਸ਼ਲ ਮੀਡੀਆ 'ਤੇ ਦੂਰ ਰੱਖੂਗਾ। ਇੱਕ ਗੱਲ ਤਾਂ ਸਾਫ਼ ਹੈ ਕਿ ਅਗਰ ਵਿਦਿਆਰਥੀ ਜਿੰਨਾ ਸਮਾਂ ਸਮਾਰਟਫੋਨਾਂ 'ਤੇ ਸੋਸ਼ਲ ਮੀਡੀਆ 'ਤੇ ਖਰਾਬ ਕਰਦੇ ਨੇ, ਅਗਰ ਉਹੀ ਸਮਾਂ ਪੜ੍ਹਾਈ ਵਿੱਚ ਲਾ ਦੇਣ ਤਾਂ ਕਾਮਯਾਬੀ ਦੀ ਰਾਹ ਕੋਈ ਔਖੀ ਗੱਲ ਨਹੀਂ। ਇਸ ਗੱਲ ਲਈ ਵਿਦਿਆਰਥੀਆਂ ਦੇ ਨਾਲ ਨਾਲ ਮਾਪਿਆਂ ਨੂੰ ਵੀ ਤਰੁਣ ਭੁੰਮਲਾ ਦੇ ਮਾਪਿਆਂ ਤੋਂ ਸੇਧ ਲੈਣੀ ਚਾਹੀਦੀ ਹੈ, ਆਪਣੇ ਬੱਚਿਆਂ ਨੂੰ ਟੈਲੀਵਿਜ਼ਨ ਅਤੇ ਸਮਾਰਟਫੋਨ ਤੋਂ ਦੂਰ ਰੱਖਣ ਤਾਂ ਜੋ ਉਹਨਾਂ ਦੇ ਲਾਡਲੇ ਵੀ ਤਰੁਣ ਦੀ ਤਰ੍ਹਾਂ ਨਾਮ ਰੋਸ਼ਨ ਕਰ ਸਕਣ।